बचपन दी बढ़िया यादा ने, लेकिन मैं एक छोटी जी याद तेरे नाल शेयर करना चाहना। 1955 च मैं कॉलेज जॉइन किया तो एक आदमी आया सानू बजुर्ग लैक्चर देने वास्ते, तो वह लैक्चर दे रहा सीगा। कहिंदा मैं 1928 च मैट्रिक की, 1930 च बीए की थर्ड क्लास, 1934 च एमए कर ली वह भी थर्ड क्लास। थर्ड क्लास क्यों की? क्योंकि यूनिवर्सिटी फोर्थ क्लास होंगी नहीं सी। एनी वे कहिंदा फिर मैं सोचा कि जिहड़ा बंदा फस्ट आउंदा वा वह ही मेरे वर्गा बंदा वा, तो मैं क्यों थर्ड क्लास आना वा। कहिंदा फिर मैं एमए इंग्लिश की, मैं यूनिवर्सिटी फस्ट आया। फिर मैं पीएचडी की, फिर मैं होर कुछ किया। मैं कहिंदा पढ़ना शुरू किया एमए पंजाबी थर्ड क्लास करने तो बाद। सो तुसीं जो अज तक पढ़ चुके हो कोई गल नहीं, अज तो तुसीं सोच लो कि मैं तरक्की करनी आ। एनीवे ये चीज़ मेरे दिमाग दे विच बैठ गई। उहदे बाद मैं ऑल इंडिया कंपीटिशन दिता IIT दा, पास हो गया। ISM IIT ज्वाइन कर लिया, 4 साल उत्थे पढ़िया। सारे कहिंदे सी बड़ी औखी एजुकेशन आ, पास हुंदा गया। उहदे बाद माइन मैनेजरशिप वास्ते 2 एग्जाम होंदे सीगे, सैकेंड क्लास माइन मैनेजरशिप एंड फस्ट क्लास। सैकेंड क्लास का रिजल्ट आता 10%, फस्ट क्लास का रिजल्ट होता 5-6%। बाई चांस मैं ये दोवे पहली बार पास कर ले। उहदे बाद मैं ज्वाइन कर लिया, पहला जिदा SDO ज्वाइन करते आ, SDO हो गया, XCN हो गया, डिप्टी चीफ हो गया, अडिशनल चीफ हो गया, चीफ हो गया। बड़िया प्रॉब्लम आदियाँ गई, बड़ा कुछ किया गया, कम करते गए। जो मैं चीफ इंजीनियर बनया उस टाइम की मैं तुहाडी एक गल अपनी जिहड़ी आ तुहाडे नाल शेयर करना चाहुंदा। ये गल आ 12-13 नवंबर 1999 की। मैं माइनिंग इंजीनियर हाँ बेसिकली। उस दिन 12 और 13 की रात को एक माइन के विच एक्सीडेंट हो गया। मेरा ख्याल है बच्चों तुहानू पता ही नहीं कि माइन होंदी की आ। सानू जो भी चीज़ चाहिए आ, लोहा चाहिदा, तांबा चाहिदा, सोना चाहिदा, पित्तल चाहिदा, कोला चाहिदा, जो भी चाहिदा, ये सानू धरती मां दिंदी आ और सारा धरती चों ही निकलदा। मैं कोल माइनिंग च सीगा, तो जिते कोल माइन हुंदियां ने ये कोल माइन जिहड़ी लेयर दे विच हुंदी आ, जिहड़ी सीम आ कोला जिहड़ा ये लेयर च हुंदा। जिहड़ी लेयर हुंदी आ इहनूं असीं कोल सीम कहिंदे आ। और जिते कोला हुंदा वा हो सकदा एक थां ते एक लेयर होवे, 2 लेयर्स होण, 10 होण, 20 होण, ये डिपेंड करता नेचर ते। एनीवे एक माइन की मैं गल करदा, इहदा नां सीगा महावीर कॉलरी, कोल इंडिया की सीगी, ईस्टर्न कोलफील्ड लिमिटेड की। इत्थे 12 और 13 नवंबर की रात को 230 आदमी कम करन गए। रात को 4:30 बजे माइन के विच पानी आ गया। जदों पानी आ गया तो थले टैलीफोन किया कि भाई पानी आ गया वा, जल्दी निकलो। जिहड़ियां माइन हुंदियां ने ये 24 घंटे चलदियां ने, 8-8 घंटे की 3 शिफ्टां हुंदियां ने। और माइन जिहड़ी हुंदी आ बड़ी वास्ट हुंदी आ, 1 किलोमीटर इधर आ, 1 किलोमीटर इधर आ, 2 किलोमीटर इधर आ, काफ़ी वास्ट हुंदी आ। जो टैलीफोन किया तो 149 आदमी जड़े सीगे वो तो आ गए, तो जड़े खूह हुंदे ना जिदा लिफ्टां चलदियां उन्होंने पिट कहिंदे आ, उन्होंने पहुँच गए और वो निकल गए। 71 आदमी जड़े सीगे वो उत्थे तक नहीं पहुँच सके। तो उहदे विच्चों 6 आदमी ऐसे सीगे जड़े वो जो पानी आ रहा सीगा और वो पिट वल जा रहे सीगे, लिफ्ट वल जा रहे सीगे, वो पानी दे रोड च आ गए और डुब गए। ये बाद च पता लगा कि वो डुब गए। और 65 आदमी जड़े सीगे वो बचे रह गए, ये भी बाद च पता लगा। हुण ये होया कि पानी आ गया वा तो किया की जाए। और इस तो पहले मैं तुहानूं एक गल दसनी चाहुंदा कि ये जिहड़ी माइन सीगी इहदे नाल मेरा कोई कनैक्शन नहीं सीगा। मैं माइन कदी नहीं देखी, मैं दूसरे एरिया जनरल मैनेजर सीगा। 13 तरीक सवेरे बाई चांस उस दिन गुरु नानक देव जी का बर्थडे सीगा, मैं घरों निकलिया अपने ऑफिस जा रहा सीगा। मेरा ऑफिस जो है GT रोड से वाया जाता सीगा। अगे जाके एक वेख्या छोटा जिहा ब्रिज सीगा, उत्थे बड़ा जाम लगा, बड़ा जाम लगा एक सामने रेस्क्यू वैन जिहड़ा सीगा वो हूटर मारी जा रहा। तो मेरे ड्राइवर ने गड्डी रोकती, मैं मिनट के गड्डी च बैठा, फिर मैं निकलिया, निकल के गया। तो मैं पूछा उन ड्राइवर नूं मैं की होया, वो मैनू कहिंदा जी इदा इदा एक्सीडेंट हो गया उत्थे, तो पता नहीं किन्ने बंदे फसे ने, तो उत्थे मैं जाना। एनीवे उत्थे एक ASI पुलिस का सीगा,
ਜਿਹੜਾ ਟ੍ਰੈਫਿਕ ਕੰਟਰੋਲ ਕਰ ਰਿਹਾ ਸੀਗਾ ਉਹ ਗਰੀਬ ਕੋਲ ਕੰਟਰੋਲ ਤਾਂ ਹੋ ਨਹੀਂ ਰਿਹਾ ਸੀਗਾ ਅਤੇ ਜ਼ਿਆਦਾ ਤੁਹਾਨੂੰ ਪਤਾ ਡਰਾਈਵਰ ਜਿਹੜੇ ਹੁੰਦੇ ਆਪਣੇ ਹੁੰਦੇ ਪੰਜਾਬੀ ਹੁੰਦੇ ਆ ਮੈਂ ਜਿੰਨੇ ਬੱਸ ਡਰਾਈਵਰ ਟਰੱਕ ਡਰਾਈਵਰ ਸੀਗੇ ਇਹਨਾਂ ਨੂੰ ਜਿਹੜਾ ਕਿਹਾ ਮੈਂ ਕਿਹਾ ਵੀ ਇੱਦਾਂ ਤਾਂ ਐਕਸੀਡੈਂਟ ਹੋ ਗਿਆ ਤੁਸੀਂ ਥੋੜ੍ਹਾ ਜਿਹਾ ਟਰੱਕ ਇੱਧਰ ਉੱਧਰ ਹਿਲਾਓ ਅਤੇ ਆਹ ਵੈਨ ਨੂੰ ਨਿਕਲਣ ਦਿਓ ਵੈਨ ਨਿਕਲ ਗਈ ਅਤੇ ਮੈਂ ਫਿਰ ਆਪਣੇ ਡਰਾਈਵਰ ਨੂੰ ਕਿਹਾ ਮੈਂ ਕਿਹਾ ਮੈਂ ਔਫਿਸ ਨਹੀਂ ਚੱਲਦਾ ਚੱਲ ਉੱਥੇ ਚੱਲ ਦਿੱਤੇ ਐਕਸੀਡੈਂਟ ਹੋਇਆ ਕਿਉਂਕਿ ਮੈਂ ਵੀ ਇੱਕ ਰੈਸਕਿਊ ਟ੍ਰੇਨਡ ਪਰਸਨ ਹਾਂ ਮਾਈਨਿੰਗ ਦੇ ਵਿੱਚ ਕੁਛ ਆਦਮੀ ਹੁੰਦੇ ਆ ਜਿਹੜੇ ਉਹਨਾਂ ਨੂੰ ਰੈਸਕਿਊ ਟ੍ਰੇਨਿੰਗ ਦਿੱਤੀ ਜਾਂਦੀ ਆ ਉਹਨਾਂ ਦੀ ਫਿਜ਼ੀਕਲ ਸਟਰੈਂਥ ਵੇਖ ਕੇ ਮੈਂਟਲ ਕਪੈਸਿਟੀ ਦੇਖ ਕੇ ਉਸ ਹਿਸਾਬ ਨਾਲ ਅਤੇ ਮੈਂ ਰੈਸਕਿਊ ਟ੍ਰੇਨਡ ਸੀਗਾ ਕੰਪੀਟੀਸ਼ਨ ਹੁੰਦੇ ਸਾਡੇ ਹਰ ਸਾਲ ਆਲ ਇੰਡੀਆ ਕੰਪੀਟੀਸ਼ਨ ਵੀ ਹੁੰਦੇ ਆ ਉਹਦੇ 'ਚ ਵੀ ਮੈਂ ਜਾਂਦਾ ਸੀਗਾ ਆਲ ਇੰਡੀਆ ਕੰਪੀਟੀਸ਼ਨ 'ਚ ਮੈਂ ਆਲ ਇੰਡੀਆ ਬੈਸਟ ਕੈਪਟਨ ਵੀ ਰਿਹਾ ਸੀਗਾ ਸੋ ਮੈਨੂੰ ਥੋੜ੍ਹਾ ਪਤਾ ਸੀ ਕਿ ਮੈਂ ਇਹ ਕੰਮ ਕਰ ਸਕਦਾ ਐਨੀਵੇ ਜਦੋਂ ਮੈਂ ਉੱਥੇ ਪਹੁੰਚਿਆ ਅਤੇ ਜਾ ਕੇ ਵੇਖਿਆ ਪੋਜੀਸ਼ਨ ਕੀ ਆ ਕਿ ਜੀ ਉਹ ਜਿਹੜੇ ਪਿੱਟ ਨੇ ਜਿਨ੍ਹਾਂ ਦੇ ਵਿੱਚ ਲਿਫਟਾਂ ਚੱਲਦੀਆਂ ਨੇ ਉਹਦੇ 'ਚ 34-34 ਫੁੱਟ ਪਾਣੀ ਆ ਗਿਆ ਉਹ ਜਦੋਂ 34-34 ਫੁੱਟ ਪਾਣੀ ਆ ਗਿਆ ਲਿਫਟਾਂ ਬੰਦ ਹੋ ਗਈਆਂ ਬੰਦਾ ਨਿਕਲ ਨਹੀਂ ਸਕਦਾ ਅਤੇ ਸਭ ਤੋਂ ਪਹਿਲਾਂ ਕੀ ਦਿਮਾਗ 'ਚ ਆਉਂਦਾ ਵਾ ਕਿ ਜੀ ਪੰਪ ਲਾਓ ਪਾਣੀ ਕੱਢੋ ਪਾਣੀ ਕੱਢ ਦਿਓ ਅਤੇ ਬੰਦਾ ਜੇ ਹੋਏਗਾ ਕੋਈ ਤਾਂ ਕੱਢ ਲਾਂਗੇ ਉਹਦੀ ਲਿਫਟਾਂ 'ਤੇ ਗਈਆਂ ਉਹਨਾਂ ਨੂੰ ਡੈਡ ਕਰਤਾ ਉੱਤੇ ਗਾਡਰ ਰੱਖਤੇ ਵਿੱਚ ਸਬਮਰਸੀਬਲ ਪੰਪ ਲਾਤੇ ਜਿੰਨੇ ਲੱਗ ਸਕਦੇ ਸੀਗੇ 13 ਤਰੀਕ ਸਵੇਰੇ 8:30 ਵਜੇ ਕੰਮ ਸ਼ੁਰੂ ਕੀਤਾ 13 ਤਰੀਕ ਸ਼ਾਮ ਤੱਕ ਜਿੰਨੇ ਪੰਪ ਲੱਗ ਸਕਦੇ ਸੀ ਲਾਤੇ ਔਰ 23,000 ਲੀਟਰ ਪਰ ਮਿੰਟ ਦੇ ਹਿਸਾਬ ਨਾਲ ਉੱਥੋਂ ਪਾਣੀ ਕੱਢਣਾ ਸ਼ੁਰੂ ਕਰਤਾ 23,000 ਲੀਟਰ ਪਰ ਮਿੰਟ ਪਾਣੀ ਜਿਹੜਾ ਆਹ ਜਿਹੜੀ ਵੱਡੀ ਨਹਿਰ ਹੈ ਨਾ ਇਹ ਤੋਂ ਜ਼ਿਆਦਾ ਪਾਣੀ ਹੁੰਦਾ ਇੰਨਾ ਪਾਣੀ ਕੱਢਣ ਤੋਂ ਬਾਅਦ ਵੀ ਪਤਾ ਲੱਗ ਰਿਹਾ ਸੀਗਾ ਕਿ ਪਾਣੀ ਵਧੀ ਜਾ ਰਿਹਾ ਫਿਰ ਇਹ ਕੈਲਕੂਲੇਟ ਕੀਤਾ ਕਿ ਇਹ ਪਾਣੀ ਕੱਢਣ ਨੂੰ ਕਿੰਨਾ ਚਿਰ ਲੱਗੇਗਾ ਇਹਨੂੰ 1.5 ਤੋਂ 2 ਮਹੀਨੇ ਲੱਗਣਗੇ ਔਰ ਜੇ ਕੋਈ ਬੰਦਾ ਥੱਲੇ ਜਿੰਦਾ ਹੋਏਗਾ ਉਹ ਤਾਂ ਮਰ ਜਾਏਗਾ ਫਿਰ ਇੱਕ ਹੋਰ ਕੰਮ ਕੀਤਾ ਕਿ ਇੱਕ ਹੋਰ ਪਿੱਟ ਬਣਾ ਤਾ ਜਾਏ ਤਾਂ ਕਿ ਉਹ ਤੋਂ ਬੰਦੇ ਕੱਢੇ ਜਾਣ ਉਹ ਜਦੋਂ ਸੋਚਿਆ ਜਦੋਂ ਸ਼ੁਰੂ ਕੀਤਾ ਕੰਮ ਸ਼ੁਰੂ ਕਰਤਾ ਉਹਨੂੰ 6 ਮਹੀਨੇ ਲੱਗਦੇ ਸੀ ਔਰ ਪਾਣੀ ਆਇਆ ਕਿਉਂ ਸੀਗਾ ਇਹ ਜਿਹੜੇ 2 ਖੂਹ ਸੀਗੇ ਜਿਨ੍ਹਾਂ 'ਚ ਕੰਮ ਹੁੰਦਾ ਸੀ ਇਹ ਤਾਂ ਠੀਕ ਸੀਗੇ ਇੱਕ ਹੋਰ ਖੂਹ ਸੀਗਾ ਜਿਹੜਾ ਉੱਤੋਂ ਤੋਂ ਲੱਗ ਕੇ ਥੱਲੇ ਤੱਕ ਗਿਆ ਸੀਗਾ ਜਿਹੜੀ ਉਤਲੀ ਇੱਕ ਸੀਮ ਸੀਗੀ 150 ਫੁੱਟ 'ਤੇ ਜਿਹਦਾ ਜਿਹ 'ਚ ਕੰਮ ਹੋ ਚੁੱਕਾ ਸੀਗਾ ਔਰ ਪਾਣੀ ਨਾਲ ਭਰੀ ਸੀਗੀ ਉਹਦੇ ਵਿੱਚੋਂ ਦੀ ਜਾ ਕੇ ਥੱਲੇ ਵਾਲੀ ਸੀਮ ਦੇ ਟੱਚ ਕੀਤਾ ਸੀ ਲੇਕਿਨ ਇਹਦੀ ਥੱਲੇ ਐਂਟਰੀ ਕੋਈ ਨਹੀਂ ਸੀ ਔਰ ਉੱਥੇ ਮਾਰਕ ਕੀਤਾ ਸੀਗਾ 60 ਫੁੱਟ ਡਾਇਆਮੀਟਰ ਦਾ ਕਿ ਇੱਥੇ ਕੰਮ ਨਹੀਂ ਕਰਨਾ ਗਲਤੀ ਨਾਲ ਜਾਂ ਲਾਲਚ ਨਾਲ ਮੈਂ ਇਹ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ ਟੈਕਨੀਕਲ ਚੀਜ਼ਾਂ ਨੇ ਔਰ ਵੈਸੇ ਵੀ ਕੇਸ ਕੂਸ ਚੱਲਦੇ ਰਹਿੰਦੇ ਨੇ ਉਹਨਾਂ ਟੱਚ ਕਰਤਾ ਪਾਣੀ ਆ ਗਿਆ ਇਹ ਗੜਬੜ ਹੋ ਗਈ ਜਦੋਂ ਫਿਰ ਇਹ ਹੋ ਗਿਆ ਇਹ ਵੀ ਸੋਚਿਆ ਗਿਆ ਕਿ ਜਿੱਧਰ ਦੀ ਪਾਣੀ ਗਿਆ ਵਾ ਇੱਧਰ ਦੀ ਕੋਸ਼ਿਸ਼ ਕਰਦੇ ਹਾਂ ਜਾਣ ਦੀ ਉਹਦੇ ਜਦੋਂ ਕੋਸ਼ਿਸ਼ ਕੀਤੀ ਉਹ ਜਿਹੜਾ ਪਾਣੀ ਜਾ ਰਿਹਾ ਸੀਗਾ ਉਹਦਾ ਬਹਾਅ ਇੰਨਾ ਤਾਂ ਜ਼ਿਆਦਾ ਸੀਗਾ ਕਿ ਉਹਦੇ 'ਚ ਜਾਣਾ ਇੰਪੋਸੀਬਲ ਸੀਗਾ ਪਾਣੀ ਜਾ ਰਿਹਾ ਨਾਲ ਪੱਥਰ ਜਾ ਰਹੇ ਨੇ ਜਾਣ ਦਾ ਕੋਈ ਰਸਤਾ ਨਹੀਂ ਗਾ ਬਾਈ ਚਾਂਸ ਐਵੇਂ ਮੇਰੇ ਦਿਮਾਗ 'ਚ ਆਇਆ ਕਿ ਇੱਦਾਂ ਕਿਉਂ ਨਾ ਕੀਤਾ ਜਾਏ ਕਿ ਇੱਕ ਨਾ ਅਸੀਂ ਬਣਾਉਂਦੇ ਹਾਂ ਛੋਟਾ ਜਿਹਾ ਸ਼ਾਫਟ ਇੱਕ ਬੋਰ ਹੋ ਜਿੱਦਾਂ ਕਰਦੇ ਹਾਂ ਅਤੇ 22-23 ਇੰਚ ਦਾ ਕਰ ਲੈਂਦੇ ਹਾਂ ਜਿਹਦੇ 'ਚ ਇੱਕ ਬੰਦਾ ਥੱਲੇ ਜਾ ਸਕਦਾ ਖੈਰ ਇਹ ਜਿਹੜਾ ਆਈਡੀਆ ਸੀਗਾ ਇਹ ਕਦੇ ਵੀ ਕਿਤੇ ਵੀ ਯੂਜ਼ ਨਹੀਂ ਸੀ ਹੋਇਆ ਇਹ ਜਦੋਂ ਮੈਂ ਆਈਡੀਆ ਦਿੱਤਾ ਨਾ ਅਤੇ ਜਿੰਨੇ ਉੱਥੇ ਸਾਡੇ ਨਾਲ ਇੰਜੀਨੀਅਰ ਸੀ ਬਾਕੀ ਸੀਗੇ ਸਾਰਿਆਂ ਨੇ ਮਤਲਬ ਜਿੱਦਾਂ ਨਾ ਮਜ਼ਾਕ ਅਰੇ ਯਾਰ ਮਜ਼ਾਕ ਹੈ ਇਹ ਕੋਈ ਕੰਮ ਹੋਣੇ ਵਾਲਾ ਥੋੜ੍ਹਾ ਆ ਅਤੇ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਇੱਦਾਂ ਗੱਲ ਆ ਕਿ ਪਾਣੀ ਵੀ ਕੱਢੀ ਜਾਓ ਨਵੀਂ ਪਿੱਟ ਵੀ ਬਣਾਈ ਜਾਓ ਇਹ ਜਿੱਥੇ ਜਾ ਰਹੇ ਹੋ ਇੱਥੇ ਵੀ ਕੋਸ਼ਿਸ਼ ਕਰੀ ਜਾਓ ਮੈਂ ਆਪਣਾ ਇਹ ਕੰਮ ਸ਼ੁਰੂ ਕਰਦਾ ਹੋ ਸਕਦਾ ਆਪਾਂ ਚਾਰਾਂ 'ਚੋਂ ਕੋਈ ਸਕਸੈਸਫੁੱਲ ਹੋ ਜਾਏ ਇਹ ਮੈਂ ਕਹਿ ਤਾਂ ਦਿੱਤਾ ਹੁਣ ਜਦੋਂ ਹੋਲ ਕਰਨਾ ਸੀਗਾ ਅਤੇ ਜਿਹੜੀ ਹੋਲ ਕਰਨ ਵਾਸਤੇ ਤੁਹਾਨੂੰ ਡਰਿਲਿੰਗ ਰਿਗ ਚਾਹੀਦੀ ਆ ਉਹਦੇ ਵਾਸਤੇ ਬਿੱਟ ਚਾਹੀਦੀ ਆ ਅਤੇ ਸਾਡੇ ਕੋਲ ਜਿਹੜੀ ਬਿੱਟ ਮੈਕਸੀਮਮ ਸੀਗੀ ਉਹ 10 ਇੰਚ ਦੀ ਸੀਗੀ 20 ਇੰਚ ਤਾਂ ਹੋ ਹੀ ਨਹੀਂ ਸਕਦੀ ਜੇ ਇੱਕ ਹੋਲ ਕਰਕੇ ਉਹਦੇ ਲਾਗੇ ਲਾਗੇ ਹੋਰ ਹੋਲ ਕਰਾਂਗੇ ਇਹ ਕਲੈਪਸ ਕਰ ਜਾਏਗਾ ਫਿਰ ਕੀ ਕੀਤਾ ਕਿ ਇਹ ਜਿਹੜਾ ਬਿੱਟ ਸੀਗੀ ਇਹਦੇ ਬਾਹਰ ਹੋਰ ਬਿੱਟਸ ਲਾਤੀਆਂ ਵੈਲਡਿੰਗ ਕਰਤੀਆਂ ਵੈਲਡਿੰਗ ਕਰਕੇ ਇਹਨੂੰ ਰੇਮ ਕਰਤਾ ਇਹ 16-17 ਇੰਚ ਹੋ ਗਿਆ ਅਜੇ ਨਹੀਂ ਪੂਰਾ ਕੰਮ ਹੋਇਆ ਫਿਰ ਇਹਦੇ ਉੱਤੇ ਇੱਕ ਪੱਟੀ ਚੜ੍ਹਾਈ ਪੱਟੀ ਚੜ੍ਹਾ ਕੇ ਉਹਦੇ ਬਾਹਰ ਫਿਰ ਬਿੱਟਸ ਲਾਈਆਂ ਫਿਰ ਬਿੱਟਸ ਲਾ ਕੇ ਇਹਨੂੰ 22 ਇੰਚ ਕੀਤਾ 22 ਇੰਚ ਕੀਤਾ ਅਤੇ ਫਿਰ ਹੀ ਉਹਦਾ ਹੋਲ ਪੂਰਾ ਕਰ ਲਿਆ
ਫਿਰ ਇਹ ਕੀਤਾ ਕਿ ਇੱਕ ਕੈਪਸੂਲ ਟਾਈਪ ਚੀਜ਼ ਬਣਾਓ, ਜਿਹੜਾ ਕੈਪਸੂਲ ਗੋਲੀ ਖਾਂਦੀ ਆ ਨਾ ਇੱਦਾਂ ਦੀ, ਜਿਹਦੇ 'ਚ ਇੱਕ ਬੰਦਾ ਖੜਾ ਹੋ ਸਕਦਾ। ਪਹਿਲਾਂ ਅਸੀਂ ਰੋਡ ਦਾ ਬਣਾਇਆ, ਵੇਖਿਆ ਹੀ ਨਹੀਂ ਚੱਲੇਗਾ, ਫਿਰ ਇੱਕ ਹੋਰ ਬਣਾਇਆ ਉਹ ਟੋਰਪੀਡੋ ਜਿਹਾ ਬਣ ਗਿਆ, ਵੇਖਿਆ ਇਹ ਵੀ ਗੜਬੜਿਆ ਕਿਉਂਕਿ ਇਹ ਕਦੇ ਚੀਜ਼ 'ਤੇ ਟਰਾਈ ਕੀਤੀ ਨਹੀਂ ਸੀ। ਫਿਰ ਜੋ ਤੀਸਰਾ ਕੈਪਸੂਲ ਬਣਾਇਆ ਉਦੋਂ ਲੱਗਾ ਕਿ ਇਹ ਸ਼ਾਇਦ ਚੱਲ ਜਾਏ। ਇਹ ਜਦੋਂ ਸਾਰਾ ਕੰਮ ਕਰ ਰਹੇ ਸੀਗੇ ਅਤੇ ਉੱਥੇ ਦਾ ਇੱਕ ਵੈਸਟ ਬੰਗਾਲ ਦਾ ਮਨਿਸਟਰ ਆ ਗਿਆ, ਕਿਉਂਕਿ ਸਾਰੀ ਵੈਸਟ ਬੰਗਾਲ ਮਨਿਸਟਰੀ ਉੱਥੇ ਬੈਠੀ ਸੀ, ਸਾਰੀ ਐਡਮਿਨਿਸਟ੍ਰੇਸ਼ਨ ਉੱਥੇ ਸੀ, CISF, CRP, ਲੱਖਾਂ ਬੰਦੇ ਉੱਤੇ, ਕਿਉਂਕਿ ਇੰਨੇ ਬੰਦੇ ਇਨਵੋਲਵ ਸੀਗੇ। ਅਤੇ ਉਹ ਆਇਆ ਅਤੇ ਮੈਨੂੰ ਕਹਿੰਦਾ ਕੀ ਕਰ ਰਹੇ ਹੋ? ਅਤੇ ਮੈਂ ਕਿਹਾ, ਮੈਂ ਕਿਹਾ ਜੀ ਇੱਦਾਂ ਬਣਾਇਆ ਸੀ ਕੈਪਸੂਲ, ਇਹਦੇ 'ਚ ਇੱਕ ਬੰਦਾ ਜਾਏਗਾ ਅਤੇ ਜਾ ਕੇ ਉਹ ਬੰਦਾ ਕੱਢੇਗਾ। ਮੈਨੂੰ ਕਹਿੰਦਾ ਚਿੜੀਆ ਦਾ ਖਾਚਾ ਜਿਹਾ ਬਣਾਈ ਜਾ ਰਹੇ ਹੋ, ਇਹ 'ਚ ਬੰਦਾ ਆ ਸਕਦਾ? ਅਤੇ ਉਹ ਕੈਪਸੂਲ ਲੰਮਾ ਪਾਇਆ ਸੀਗਾ। ਅਤੇ ਮੈਂ ਕਿਹਾ, ਮੈਂ ਕਿਹਾ ਜੀ ਇਹ 'ਚ ਬੰਦਾ ਆ ਸਕਦਾ? ਬੇਰਕਾ ਬੰਦਾ ਨਾ ਨਾ ਕਹਿੰਦਾ ਬੰਗਾਲੀ 'ਚ, ਕਹਿੰਦਾ ਉੱਥੇ ਪਾਰੇ ਨਾ। ਐਨੀਵੇ ਮੈਂ ਆਪਣੇ ਬੰਦਿਆਂ ਨੂੰ ਕਿਹਾ, ਮੈਂ ਕਿਹਾ ਯਾਰ ਜਰਾ ਕੈਪਸੂਲ ਖੜਾ ਕਰੋ। ਕੈਪਸੂਲ ਖੜਾ ਕੀਤਾ ਅਤੇ ਮੈਂ ਉਹਦੇ ਵਿੱਚ ਜਾ ਕੇ ਉਹਨੂੰ ਦਿਖਾ ਦਿੱਤਾ ਖੜਾ ਹੋ ਕੇ। ਮੈਂ ਉਹਨੂੰ ਕਿਹਾ ਜੀ ਮੈਂ ਬੂਟ ਪਾ ਕੇ ਪੱਗ ਬੰਨ ਕੇ 6'2" ਆ ਅਤੇ 95 kg ਮੇਰਾ ਪਾ ਰਿਹਾ, ਮੇਰੇ ਤੋਂ ਲੰਮਾ ਮੇਰੇ ਤੋਂ ਮੋਟਾ ਕੋਈ ਬੰਦਾ ਥੱਲੇ ਨਹੀਂ ਹੈਗਾ, ਅਤੇ ਜੇ ਮੈਂ ਇਹ 'ਚ ਆ ਸਕਦਾ ਤਾਂ ਕੋਈ ਬੰਦਾ ਵੀ ਆ ਸਕਦਾ। ਐਨੀਵੇ ਹੀ ਵਾਜ਼ ਨੋਟ ਕਨਵਿੰਸਡ। ਕੋਈ ਗੱਲ ਨਹੀਂ, ਅਸੀਂ ਆਪਣਾ ਕੰਮ ਕਰਦੇ ਗਏ। ਇੰਨੇ ਚਿਰ ਨੂੰ ਬੜੇ ਉੱਥੇ ਕੋਰਸਪੋਂਡੈਂਟ ਵੀ ਆ ਗਏ, ਆ ਕੇ 2-3 ਮੈਨੂੰ ਯਾਦ ਨੇ ਕਿਉਂਕਿ ਬਾਕੀ ਤਾਂ ਯਾਦ ਵੀ ਨਹੀਂ ਹੁਣ। ਇੱਕ ਆਇਆ, ਕਿੱਥੇ ਜੰਮੇ ਸੀਗੇ, ਕਦੋਂ ਜੰਮੇ ਸੀ, ਵਿਆਹੇ ਹੋ, ਬੱਚੇ ਹੈਗੇ ਆ, ਇਹੋ ਜਿਹੀਆਂ ਗੱਲਾਂ ਪੁੱਛਦੇ, ਕਾਫੀ ਕੁਛ ਪੁੱਛ ਲਿਆ ਉਹਨੇ। ਅਤੇ ਮੈਂ ਕਿਹਾ, ਮੈਂ ਕਿਹਾ ਤੂੰ ਤਾਂ ਯਾਰ ਯੂ ਵਾਂਟ ਟੂ ਰਾਈਟ ਮਾਈ ਓਪਰਚੁਨਿਟੀ ਇਨ ਟਮੋਰੋ ਦਾ ਪੇਪਰ? ਨੋ, ਮੈਂ ਕਿਹਾ ਯੂ ਆਸਕ ਮੀ ਲਾਈਕ ਦੈਟ, ਬਟ ਐਨੀਵੇ ਮੈਂ ਕਿਹਾ ਤੇਰੀ ਡਿਊਟੀ ਹੈ, ਤੂੰ ਆਪਣਾ ਕੰਮ ਕਰ। ਇੱਕ ਮੇਰੇ ਕੋਲ ਆ ਗਿਆ BBC ਦਾ ਕੋਰਸਪੋਂਡੈਂਟ, ਉਹ ਬਾਕੀ ਗੱਲਾਂ ਤਾਂ ਉਹਨੇ ਕੀਤੀਆਂ ਅਤੇ ਮੈਨੂੰ ਕਹਿੰਦਾ ਵਟ ਆਰ ਦਾ ਰਿਸਕ ਰੇਟ? ਮੈਂ ਕਿਹਾ ਇਫ ਆਈ ਐਮ ਸਕਸੈਸਫੁਲ ਆਈ ਗੇਨ 100% ਐਂਡ ਇਫ ਆਈ ਫੇਲ ਆਈ ਲੂਜ 1.5%। ਮੈਨੂੰ ਕਹਿੰਦਾ ਆਈ ਕੁਡਨਟ ਫੋਲੋ। ਮੈਂ ਕਿਹਾ ਦੇ ਆਰ 65% ਡਾਊਨ ਦਾ ਪਿੱਟ, ਆਈ ਗੋ ਦੇਅਰ ਦਿਲ ਬੀ 66, ਇਫ ਯੂ ਆਲ ਕਮ ਆਊਟ ਸੇਫਲੀ ਦਾ ਗੇਨ ਇਜ 100%, ਐਂਡ ਇਫ ਆਈ ਆਲਸੋ ਡਾਈ ਵਿਦ ਦੋ 65%, ਇਟ ਇਜ਼ 1 out of 66, ਸੋ ਦਾ ਲੋਸ ਇਜ਼ ਓਨਲੀ 1.5%। ਓ ਯੂ ਆਰ ਟੈਲਿੰਗ ਦਿਸ ਥਿੰਗ ਦਿਸ ਆਵਰ ਆਫ ਦਾ ਡੇ? ਮੈਂ ਕਿਹਾ ਸਿੰਪਲ ਅਰਥਮੈਟਿਕ ਕੈਲਕੂਲੇਸ਼ਨ, ਨਥਿੰਗ ਮੋਰ ਦੈਨ ਦੈਟ। ਐਨੀਵੇ ਅਸੀਂ ਪਹਿਲਾਂ 2 ਬੰਦੇ ਤਿਆਰ ਕੀਤੇ ਸੀਗੇ ਜਿਹੜੇ ਕਿ ਥੱਲੇ ਜਾਣਗੇ। ਉਹ ਸਵੇਰੇ 16 ਤਰੀਕ ਸਵੇਰੇ ਜਦੋਂ ਕੰਮ ਕਾਫੀ ਹੋ ਚੁੱਕਾ ਸੀਗਾ, ਉਹ ਚੁੱਪ ਕਰਕੇ ਖਿਸਕ ਗਏ। ਜਦੋਂ ਖਿਸਕ ਗਏ ਤਾਂ ਮੈਂ ਆਪਣੇ ਚੇਅਰਮੈਨ ਨਾਲ ਗੱਲ ਕੀਤੀ, ਮੈਂ ਕਿਹਾ ਜੇ ਮੈਂ ਕਿਹਾ ਖਿਸਕ ਗਏ ਤਾਂ ਚੇਅਰਮੈਨ ਹੋਰ ਨਰਵਸ ਹੋ ਜਾਏਗਾ। ਮੈਂ ਚੇਅਰਮੈਨ ਨੂੰ ਕਿਹਾ, ਮੈਂ ਕਿਹਾ ਸਰ ਬੰਦਾ ਉਹ ਜਾਣਾ ਚਾਹੀਦਾ ਵਾ ਜਿਹੜਾ ਫਿਜ਼ੀਕਲੀ ਫਿੱਟ ਹੋਵੇ। ਮੈਨੂੰ ਕਹਿੰਦਾ ਯੈਸ। ਮੈਂ ਕਿਹਾ ਜੀ ਮੈਂਟਲੀ ਸਟਰੋਂਗ ਹੋਵੇ? ਕਹਿੰਦਾ ਯੈਸ। ਮੈਂ ਕਿਹਾ ਐਡਮਿਨਿਸਟ੍ਰੇਟਿਵ ਸਟਰੋਂਗ ਹੋਵੇ? ਕਹਿੰਦਾ ਯੈਸ। ਮੈਂ ਕਿਹਾ ਰੈਸਕਿਊ ਟ੍ਰੇਨਡ ਹੋਵੇ? ਕਹਿੰਦਾ ਯੈਸ। ਜੋ 6-7 ਰੈਸ ਹੋ ਗਈਆਂ ਨਾ, ਯੈਸ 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 ਯੈਸ। ਅਤੇ ਮੈਂ ਕਿਹਾ, ਮੈਂ ਕਿਹਾ ਸੋ ਆਈ ਵਿਲ ਬੀ ਗੋਇੰਗ ਡਾਊਨ? ਔਰ ਜਦੋਂ ਮੈਂ ਕਿਹਾ ਨਾ ਆਈ ਵਿਲ ਗੋਇੰਗ ਡਾਊਨ, ਇਮੀਡੀਏਟਲੀ ਕਹਿੰਦਾ ਨੋ, ਆਈ ਕੈਨ ਨੋਟ ਸੈਕਰੀਫਾਈਸ ਸੱਚ ਐ ਸੀਨੀਅਰ ਆਫਿਸਰ। ਮੈਂ ਕਿਹਾ ਸਰ ਇਟਸ ਨੋਟ ਅ ਕੁਐਸਚਨ ਆਫ ਸੀਨੀਅਰ ਔਰ ਜੂਨੀਅਰ ਆਫਿਸਰ, ਇਟਸ ਅ ਕੁਐਸਚਨ ਆਫ ਲਾਈਫ ਆਫ 65%, ਯੂ ਮੇ ਲਾਈਕ ਇਟ ਔਰ ਨੋਟ, ਆਈ ਐਮ ਗੋਇੰਗ ਡਾਊਨ, ਨੰਬਰ 1। ਨੰਬਰ 2, ਫਾਰ ਯੋਰ ਸੈਟਿਸਫੈਕਸ਼ਨ ਆਈ ਅਸ਼ੋਰ ਯੂ ਆਈ ਵਿਲ ਕਮ ਆਊਟ ਟੁਮਾਰੋ ਐਂਡ ਹੈਵ ਅ ਕੱਪ ਆਫ ਟੀ ਵਿਦ ਯੂ। ਮਤਲਬ ਘਬਰਾਇਆ ਤਾਂ ਉਹ ਬਹੁਤ ਸੀਗਾ। ਮੈਨੂੰ ਕਹਿੰਦਾ ਦ ਪਰਸਨ ਹੂ ਵਿਲ ਡੂ ਦਿਸ ਥਿੰਗ, ਹਿਸ ਨੇਮ ਵਿਲ ਬੀ ਰਿਟਨ ਇਨ ਦਾ ਗੋਲਡਨ ਲੈਟਰ ਇਨ ਦਾ ਹਿਸਟਰੀ ਆਫ ਦਾ ਮਾਈਨਿੰਗ। ਫਿਰ ਮੈਨੂੰ ਲੱਗਾ ਕੰਮ ਬੜਾ ਔਖਾ ਲੱਗਦਾ ਇਹਦੇ, ਅਤੇ ਇੰਨਾ ਸੌਖਾ ਨਹੀਂ ਗਾ, ਬਟ ਐਨੀ ਵੀ ਕਹਿਤਾ ਤਾਂ ਕਹਿਤਾ। 15 or 16 ਤਰੀਕ ਦੀ ਰਾਤ ਨੂੰ 2:30 ਸਿਗਨਲ ਆ ਗਿਆ ਕਿ ਜੀ ਤੁਸੀਂ ਕੰਮ ਸਾਰਾ ਰੈਡੀ ਆ, ਆ ਜਾਓ। ਉਹ ਕੈਪਸੂਲ ਇੰਨਾ ਕੁ ਸੀਗਾ ਕਿ ਉਹਦੇ ਵਿੱਚ ਅੰਦਰ ਜਾਣਾ ਅਤੇ ਬਾਹਰ ਨਿਕਲਣਾ ਇੱਕ ਪ੍ਰੋਬਲਮ ਸੀ, ਇੰਨਾ ਛੋਟਾ ਸੀ। ਜੇ ਤੁਸੀਂ ਪਹਿਲਾਂ ਪੈਰ ਅੰਦਰ ਕਰ ਲਓ ਤਾਂ ਅੰਦਰ ਨਹੀਂ ਜਾ ਸਕਦੇ, ਪਹਿਲਾਂ ਉਹਦੇ ਅੰਦਰ ਸਿਰ ਕਰੋ, ਫਿਰ ਆਪਣੇ ਸਿਰ ਨੂੰ ਉੱਤੇ ਚੁੱਕੋ, ਫਿਰ ਲੱਤਾਂ ਅੰਦਰ ਵਾੜੋ, ਫਿਰ ਜਿਹੜੀ ਕੈਪ ਲੈਂਪ ਸਾਡੀ ਹੁੰਦੀ ਆ ਉਹ ਲੱਕ 'ਤੇ ਲੱਗਦੀ ਆ, ਉਹ ਲਾ ਨਹੀਂ ਸਕਦਾ ਸੀਗਾ, ਕੈਪ ਲੈਂਪ ਨੂੰ ਥਾਈ 'ਚ ਰੱਖਿਆ, ਉਹਦਾ ਹੈੱਡ ਪੀਸ ਜਿਹੜਾ ਸੀ ਇਹ ਸੱਚ ਪੜਿਆ, ਇੱਕ ਛੋਟਾ ਜਿਹਾ ਹੈਮਰ ਇਹ ਸੱਚ ਪੜਿਆ ਸਿਗਨਲ ਦੇਣ ਵਾਸਤੇ, ਇੱਕ ਮਾਰਾਂਗਾ ਅਤੇ ਖੜ੍ਹੇ ਕਰ ਦੇਣਾ, 2 ਮਾਰਾਂਗਾ ਅਤੇ ਲੋਅਰ ਕਰਨਾ, 3 ਮਾਰਾਂਗਾ ਅਤੇ ਰੇਸ ਕਰਨਾ, ਇਹ ਸਿਗਨਲ ਸੀਗੇ। ਖੈਰ ਜਦੋਂ ਮੈਂ ਅੰਦਰ ਉੱਥ ਬਹਿ ਗਿਆ ਅਤੇ ਉਸ ਤੋਂ ਪਹਿਲਾਂ ਹੀ ਮੈਂ ਨਾ 65 ਸਲਿੱਪਾਂ ਬਣਾ ਲਈਆਂ ਸੀ, 1, 2, 3, 4, 5, 6, 65 ਤੱਕ 65 ਬੰਦੇ ਪਤਾ ਲੱਗੇ ਥੱਲੇ ਹੈਗੇ ਆ।
ਵਾਸਤੇ ਹੈ। ਜਦੋਂ ਮੈਂ ਗਿਆ ਉਹਦੇ 'ਚ, ਜਦੋਂ 8-9 ਫੁੱਟ ਥੱਲੇ ਗਿਆ ਨਾ ਉਹ ਕੈਪਸੂਲ, ਅਤੇ ਕੈਪਸੂਲ ਵੱਧਦਾ ਸੀਗਾ ਸਟੀਲ ਰੋਪ ਨਾਲ, ਅਤੇ ਸਟੀਲ ਰੋਪ ਜਿਹੜੀ ਨਵੀਂ ਹੁੰਦੀ ਆ ਇਹਦੇ 'ਚ ਬਹੁਤ ਟੋਰਕ ਹੁੰਦੀ ਆ। ਉਹ ਜਦੋਂ 8-9 ਫੁੱਟ ਥੱਲੇ ਗਿਆ ਅਤੇ ਉਸ ਜਿਹੜਾ ਕੈਪਸੂਲ ਸੀਗਾ ਉਹ ਘੁੰਮਣ ਲੱਗ ਪਿਆ। ਉਹ ਜਦੋਂ ਘੁੰਮਣ ਲੱਗ ਪਿਆ, ਕਿਉਂਕਿ ਉਹ ਟੋਰਕ ਸੀਗੀ ਰੋਪ 'ਚ, ਉਹ ਜਦੋਂ ਘੁੰਮ ਕੇ ਖੜ੍ਹਾ ਹੋਵੇ ਉਲਟੇ ਬੰਨੇ ਘੁੰਮਣਾ ਸ਼ੁਰੂ ਕਰਦਾ। ਹੁਣ ਰਾਤ ਦੇ 2:30 ਵਜੇ ਆ, ਤੁਸੀਂ ਕਿਤੇ ਪਾਈਪ 'ਚ ਖੜ੍ਹੇ ਹੋ, ਪਾਈਪ ਕਿਤੇ ਹੋਲ 'ਚ ਆ, ਔਰ ਉਹ ਘੁੰਮਣ ਡਿਆ ਕਦੇ ਇੱਧਰ ਅਤੇ ਕਦੇ ਇੱਧਰ। ਆਪਾਂ ਐਸਟ੍ਰੋਨੋਟ ਤਾਂ ਹੈ ਨਹੀਂ, ਜਾਂ ਟ੍ਰੇਨਿੰਗ ਲਈ ਸੀਗੀ। ਇੱਕ ਵਾਰ ਤਾਂ ਰੀੜ੍ਹ ਦੀ ਹੱਡੀ ਠੰਡੀ ਹੋ ਗਈ, ਦਿਮਾਗ 'ਚ ਆਇਆ ਕਿ ਬਈ ਇਹ ਤਾਂ ਜ਼ਿਆਦਾ ਹੀ ਰਿਸਕ ਲੈ ਲਿਆ। ਫਿਰ ਇਮੀਡੀਏਟਲੀ ਦਿਮਾਗ 'ਚ ਆਇਆ ਕਿ ਜੇ ਮੈਂ ਨਾ ਗਿਆ ਤਾਂ 65 ਬੰਦੇ ਮਰ ਜਾਣਗੇ। ਫਿਰ ਜਦੋਂ ਆਪਣੇ ਆਪ ਨੂੰ ਬੰਦਾ ਔਡਰ ਕਰਦਾ ਨਾ ਕੰਸਨਟ੍ਰੇਟ, ਔਰ ਜਦੋਂ ਪੂਰਾ ਦਿਮਾਗ ਨੂੰ ਲਗਾ ਕੇ ਸੋਚਿਆ ਕਿ ਮੈਂ ਕੰਸਨਟ੍ਰੇਟ ਕਰਨਾ, ਤਾਂ ਮੈਨੂੰ ਦਿਮਾਗ 'ਚ ਆਇਆ ਉਸੇ ਵੇਲੇ ਕਿ ਅਰਜੁਨ ਜਿਹੜਾ ਸੀਗਾ ਉਹਨੇ ਆਈ ਦੇ ਉੱਤੇ ਕੰਸਨਟ੍ਰੇਟ ਕੀਤਾ ਸੀ, ਅਤੇ ਲੈਟ ਮੀ ਸੀ ਦਾ ਆਈ। ਮੈਂ ਬੜੀ ਕੋਸ਼ਿਸ਼ ਕਰਕੇ ਆਈ ਨੂੰ ਵੇਖਣ ਦੀ ਕੋਸ਼ਿਸ਼ ਕੀਤੀ, ਮੈਨੂੰ ਆਈ ਹੋਈ ਤਾਂ ਕੋਈ ਨਹੀਂ ਦਿਸੀ, ਇੱਕ ਵਾਈਟ ਲਾਈਟ ਕੋਈ 1.5 ਫੁੱਟ ਦੂਰ ਉਹ ਮੈਨੂੰ ਦਿਸੀ। ਜਦੋਂ ਮੈਨੂੰ ਉਹ ਲਾਈਟ ਦਿਸੀ ਅਤੇ ਉਹਦੀ ਜਿਹੜੀ ਰੋਟੇਸ਼ਨ ਸੀਗੀ ਉਹ ਬੰਦ ਹੋ ਗਈ। ਉਹ ਰੋਟੇਸ਼ਨ ਜਦੋਂ ਬੰਦ ਹੋ ਗਈ ਅਤੇ ਉਹ ਮੈਂ ਉਹਨੂੰ ਵੇਖਣ ਡਿਆ ਲਾਈਟ ਨੂੰ, ਅਤੇ ਜਦੋਂ ਕੈਪਸੂਲ ਥੱਲੇ ਜਾ ਕੇ ਟੱਚ ਕੀਤਾ ਅਤੇ ਉਹ ਲਾਈਟ ਵੀ ਚਲੀ ਗਈ। ਐਨੀਵੇ ਜਦੋਂ ਮੈਂ ਗਿਆ ਜਿਹੜਾ ਬੰਦਾ ਸਭ ਤੋਂ ਜ਼ਿਆਦਾ ਪਹਿਲਾਂ ਅੱਗੇ ਦਰਵਾਜ਼ਾ ਦੱਸਿਆ ਮੈਨੂੰ, ਕਿਉਂਕਿ ਟਾਈਮ ਬੜਾ ਇੰਪੋਰਟੈਂਟ ਸੀਗਾ। ਉਹਨੇ ਫਟਾਫਟ ਲਿਆ, ਅੰਦਰ ਕੀਤਾ, ਸਿਗਨਲ ਦਿੱਤਾ ਉੱਤੇ ਕਰ ਦਿਓ। ਪ੍ਰੋਬਲਮ ਇਹ ਸੀ ਕਿ ਇਹ ਜਿਹੜੀ ਹੋਲ ਕੀਤੀ ਸੀ ਇਹ ਹੋਲ ਕੱਚੀ ਸੀਗੀ, ਉੱਤੋਂ ਪਾਣੀ ਆਏਗਾ, ਹੋਲ ਬਲਜ ਕਰੇਗੀ, ਹੋਲ ਸਬਸਾਈਡ ਕਰੇਗੀ, ਇਹ 30 ਤੋਂ 32 ਘੰਟੇ ਸਟੈਂਡ ਕਰੇਗੀ, ਉਹਦੇ ਬਾਅਦ ਇਹ ਕਲੈਪਸ ਕਰ ਜਾਏਗੀ। ਜਿਹੜਾ ਬੰਦਾ ਨਿਕਲ ਗਿਆ ਨਿਕਲ ਗਿਆ, ਜਿਹੜਾ ਰਹਿ ਗਿਆ ਉਹ ਰਹਿ ਗਿਆ। ਨੰਬਰ 2, ਜਿਹੜਾ ਪਾਣੀ ਆ ਪਾਣੀ ਵਧਣ ਡਿਆ, ਜੇ ਪਾਣੀ ਜ਼ਿਆਦਾ ਵੱਧ ਗਿਆ ਤੁਸੀਂ ਡੁੱਬ ਜਾਓਗੇ, ਜੇ ਪਾਣੀ ਜ਼ਿਆਦਾ ਆ ਕੇ ਛੱਤ ਨੂੰ ਲੱਗ ਗਿਆ, ਸਰਕਟ ਬੰਦ ਹੋ ਗਿਆ ਏਅਰ ਦਾ, ਹਵਾ ਨਹੀਂ ਆਏਗੀ, ਮਰ ਜਾਓਗੇ। ਜੇ ਸਾਰਾ ਉੱਤੇ ਸਬਸਾਈਡ ਕਰ ਗਿਆ ਫਿਰ ਮਰ ਜਾਓਗੇ। ਹੁਣ 65 ਬੰਦੇ ਨੇ, ਪਹਿਲਾਂ ਕੌਣ ਨਿਕਲੇਗਾ ਅਤੇ 65ਵਾਂ ਕੌਣ ਨਿਕਲੇਗਾ, ਇਹ ਸਭ ਤੋਂ ਵੱਡੀ ਪ੍ਰੋਬਲਮ ਹੈ। ਖੈਰ ਇੱਕ ਹੋਰ ਪ੍ਰੋਬਲਮ ਸੀਗੀ ਕਿ ਜੇ ਲਾਈਟ ਕੱਟ ਗਈ ਤਾਂ ਪੰਪ ਬੰਦ ਹੋ ਜਾਣਗੇ। ਸੋ DVC ਜਿਹੜੇ ਸਾਨੂੰ ਸਪਲਾਈ ਕਰਦੀ ਸੀ ਪਾਵਰ, ਉਹਨੂੰ ਕਹਿਤਾ ਕਿ ਤੁਸੀਂ ਹੌਟਲਾਈਨ 'ਤੇ ਸਾਨੂੰ ਰੱਖਣਾ, ਇਹ ਬੰਦ ਨਹੀਂ ਕਰਨੀ। ਇੱਕ ਹੋਰ ਪ੍ਰੋਬਲਮ ਸੀਗੀ ਰੇਲਵੇ ਟਰੈਕ, ਉਹ ਉੱਤੋਂ ਲੰਘਦਾ ਸੀਗਾ। ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਜਿੰਨੀਆਂ ਗੱਡੀਆਂ ਇੱਥੋਂ ਪਾਰ ਕਰਨੀਆਂ ਨੇ ਉਹਦੀ 20 ਕਿਲੋਮੀਟਰ ਸਪੀਡ ਰੱਖਣੀ, ਤੋਂ ਜ਼ਿਆਦਾ ਸਪੀਡ ਨਹੀਂ ਰੱਖਣੀ। ਇਹ ਸਾਰੀਆਂ ਚੀਜ਼ਾਂ ਕਰਕੇ ਆਪਾਂ ਇਹ ਕੰਮ ਕੀਤਾ। ਜਦੋਂ 8-9 ਬੰਦੇ ਕੱਢਤੇ ਅਤੇ ਉਹਦੇ ਬਾਅਦ ਮੈਂ ਪਹਿਲਾਂ ਜਾਂਦਿਆਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਕੋਈ ਬੰਦਾ ਕਿਸੇ ਨੂੰ ਸੱਟ ਲੱਗੀ ਆ? 4 ਬੰਦੇ ਜਿਹਨਾਂ ਨੂੰ ਸੱਟਾਂ ਲੱਗੀਆਂ ਸੀ। ਉਹਨਾਂ ਨੂੰ ਮੈਂ ਕਹਿਤਾ ਤੁਹਾਨੂੰ ਮੈਂ ਨੰਬਰ ਦਿੱਤੇ 1, 2, 3, 4, ਤੁਸੀਂ ਆ ਜਾਓ ਤੁਹਾਨੂੰ ਉੱਤੇ ਕਰ ਦਾਂਗਾ। ਕਿਸੇ ਨੂੰ ਬੁਖਾਰ ਚੜਿਆ, 4 ਬੰਦੇ ਜਿਹਨਾਂ ਟੈਂਪਰੇਚਰ ਸੀ 4, 5, 6, 7, 8 ਉਹਨਾਂ ਦੇ ਦਿੱਤੇ। ਫਿਰ ਉਹਨਾਂ ਨੂੰ ਮੈਂ ਕਿਹਾ ਮੈਂ ਇੱਦਾਂ ਵਾਂ ਕਿ ਜਿਹੜਾ ਬੰਦਾ ਸਭ ਤੋਂ ਥੱਲੇ ਕੰਮ ਕਰਦਾ ਲੋਐਸਟ ਕੈਟੇਗਰੀ ਉਹ ਪਹਿਲਾਂ ਜਾਏਗਾ, ਜਿਹੜਾ ਸਕਿੱਲਡ ਵਰਕਰ ਆ ਉਸ ਤੋਂ ਬਾਅਦ ਜਾਏਗਾ, ਜਿਹੜਾ ਸੁਪਰਵਾਈਜ਼ਰ ਸਟਾਫ ਆ ਉਸ ਤੋਂ ਬਾਅਦ ਜਾਏਗਾ, ਸੀਨੀਅਰ ਸੁਪਰਵਾਈਜ਼ਰ ਉਸ ਤੋਂ ਬਾਅਦ ਜਾਏਗਾ, ਅਤੇ ਮੈਂ ਸਭ ਤੋਂ ਬਾਅਦ ਜਾਊਂਗਾ। ਉਹਨਾਂ ਨੂੰ ਫਿਰ ਦਿਮਾਗ ਆਇਆ ਕਿ ਹਾਂ ਇੱਕ ਬੰਦਾ ਹੈ ਜਿਹੜਾ ਕਿ ਸਾਨੂੰ ਲਾਸਟ ਤੱਕ ਤੁਹਾਡੇ ਨਾਲ ਰਹੇਗਾ। ਖੈਰ ਮੈਨੂੰ ਜਾਣਦਾ ਤਾਂ ਕੋਈ ਨਹੀਂ ਸੀ ਕਿਉਂਕਿ ਮੇਰਾ ਏਰੀਆ ਨਹੀਂ ਸੀ, ਅਤੇ ਜਦੋਂ ਬੰਦਾ ਉੱਤੇ ਚਲਾ ਗਿਆ ਤਾਂ ਟਾਈਮ ਮਿਲ ਗਿਆ ਆਪਸ 'ਚ ਗੱਲ ਕਰਨ ਦਾ, ਅਤੇ ਮੈਨੂੰ ਕਹਿੰਦੇ ਆ ਕਿ ਸਰਦਾਰ ਜੀ ਆਪ ਕਹਾਂ ਸੇ ਆਇਆ? ਮੈਂ ਕਿਹਾ ਯਾਰ ਮੈਂ ਦੇਖਾ ਤੁਮ ਲੋਕ 3 ਦਿਨ ਸੇ ਨੀਚੇ ਪਿਕਨਿਕ ਕਰ ਰਹੇ ਹੋ, ਤਾਂ ਮੈਂ ਵੀ ਆ ਗਿਆ। ਨਹੀਂ ਨਹੀਂ ਨਹੀਂ, ਆਪ ਆਰਮੀ ਸੇ ਆਇਆ? ਮੈਂ ਕਿਹਾ ਨਾ। ਆਪ ਨੇਵੀ ਸੇ ਆਇਆ? ਮੈਂ ਨਾ। ਫਾਇਰ ਬ੍ਰਿਗੇਡ ਸੇ? ਮੈਂ ਨਹੀਂ ਨਹੀਂ। ਰੈਸਕਿਊ ਸੇ? ਮੈਂ ਕਿਹਾ ਨਾ ਭਾਈ, ਤੂੰ ਕਹਾਂ ਸੇ ਆਇਆ? ਮੈਂ ਕਿਹਾ ਬੋਲਾ ਨਾ ਯਾਰ, ਮੈਂ ਤਾਂ ਇਹ ਦੇਖਾ ਤੁਮ ਲੋਕ ਪਿਕਨਿਕ ਕਰ ਰਹੇ ਹੋ, ਮੈਂ ਵੀ ਆ ਗਿਆ। ਜੇ ਉਹਨਾਂ ਨੂੰ ਮੈਂ ਇਹ ਗੱਲ ਕਹਿ ਦਾਂ ਕਿ ਮੈਂ ਚੀਫ ਇੰਜੀਨੀਅਰ ਹਾਂ, ਮੈਂ ਜਨਰਲ ਮੈਨੇਜਰ ਹਾਂ, ਉਹਨਾਂ 'ਤੇ ਬਹੁਤ ਇਫੈਕਟ ਹੋਏਗਾ, ਕਿਉਂਕਿ ਉਹ ਵਿਚਾਰੇ ਲੋਅਰ ਕੈਟੇਗਰੀ ਦੇ ਬੰਦੇ ਸੀ। ਹੁਣ ਮੈਂ ਦੱਸਣਾ ਹੀ ਨਹੀਂ ਕਿ ਮੈਂ ਹੈ ਕੌਣ ਆ। ਐਨੀਵੇ ਕਰਦੇ ਕਰਦੇ ਜਦੋਂ 5-6 ਬੰਦੇ ਕੱਢੇ, ਪਹਿਲਾਂ ਤਾਂ ਲੱਗੀ ਸੀ ਹੈਂਡਵਿੰਚ, ਜਿਹੜੀ ਹੈਂਡਵਿੰਚ ਸੀ ਉਹ 22 ਮਿੰਟ ਲੈ ਰਹੀ ਸੀ ਇੱਕ ਬੰਦੇ ਨੂੰ ਕੱਢਣ ਵਾਸਤੇ। ਜਦੋਂ ਫਿਰ 8-9 ਵਾਈਂਡਸ ਹੋ ਗਈਆਂ, ਫਿਰ ਉਤਲਿਆਂ ਨੇ ਵੇਖਿਆ ਕਿ ਬਿਲਕੁਲ ਠੀਕ ਚੱਲ ਰਿਹਾ, ਉਹਨਾਂ ਫਿਰ ਮਕੈਨੀਕਲ ਵਿੰਚ ਲਾ ਦਿੱਤੀ। ਜਦੋਂ ਮਕੈਨੀਕਲ ਵਿੰਚ ਲਾਈ
ਅਤੇ ਇਹ 2.5 ਮਿੰਟ ਤੋਂ 4 ਮਿੰਟ 'ਚ ਇਕੜਨਾ ਸ਼ੁਰੂ ਕਰਤਾ। ਜਦੋਂ ਇਹ ਹੋ ਗਿਆ ਫਿਰ ਤਾਂ ਫਟਾਫਟ ਉੱਤੇ ਜਾਣੇ ਸ਼ੁਰੂ ਹੋ ਗਏ। ਰਾਤੀ ਮੈਂ 2:30 ਵਜੇ ਥੱਲੇ ਗਿਆ ਸੀਗਾ, ਸਵੇਰੇ 8:35 'ਤੇ ਮੈਂ ਉੱਤੇ ਆ ਗਿਆ, 65 ਬੰਦੇ ਨਿਕਲ ਗਏ। ਇਹ ਹਿਸਟਰੀ ਬਣੀ। ਇਹਦੇ ਵਾਸਤੇ ਪ੍ਰੈਜ਼ੀਡੈਂਟ ਆਫ ਇੰਡੀਆ ਨੇ ਮੈਨੂੰ ਸਰਵੋਤਮ ਜੀਵਨ ਰੱਖਿਆ ਪਦਕ ਦਿੱਤਾ, ਦ ਹਾਈਐਸਟ ਬਰੇਵਰੀ ਅਵਾਰਡ ਆਫ ਦਾ ਕੰਟਰੀ। ਲਿਮਕਾ ਬੁੱਕ ਔਫ ਰਿਕਾਰਡਸ ਨੇ ਮੇਰਾ ਨਾਮ ਉਹਦੇ 'ਚ ਕੀਤਾ। ਉਹ ਬਹੁਤ ਸੰਸਥਾ ਨੇ ਜਿਨ੍ਹਾਂ ਨੇ ਮੈਨੂੰ ਔਨਰ ਕੀਤਾ। ਲਾਈਫ ਟਾਈਮ ਅਚੀਵਮੈਂਟ ਅਵਾਰਡ ਮੈਨੂੰ ਗਵਰਨਮੈਂਟ ਆਫ ਇੰਡੀਆ ਨੇ ਦਿੱਤਾ, ਮਾਈਨਿੰਗ ਵਾਲਿਆਂ ਨੇ ਦਿੱਤਾ। ਅੱਜ ਮੈਂ ਜੇ ਤੁਹਾਨੂੰ ਕੁਛ ਸਮਝਾ ਸਕਿਆ ਬੱਚਿਆਂ ਨੂੰ, ਤਾਂ ਇਹ ਸਭ ਤੋਂ ਵੱਡਾ ਮੇਰੇ ਵਾਸਤੇ ਅਵਾਰਡ ਹੋਏਗਾ। ਥੈਂਕ ਯੂ ਵੈਰੀ ਮਚ। ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।